वाहेगुरु जी का खालसा, श्री वाहेगुरु जी की फतेह। हाँ जी, मैं हरकीत कौर, अपने चैनल पर स्वागत है। असी सारे ठीक ठाक हाँ जी, वाहेगुरु की कृपा नाल तुसीं भी सारे ठीक ठाक होवोगे। जिहड़ा टाइम है दोपहर का है, अपने रिश्तेदार हुण उधरले घरे बागे ने, आपां करदे हां जी दोपहर की खाने दाने की तैयारी। आपां बनावांगे जी पकौड़े गर्मा गर्म, ते आपां पकौड़ियां लई आलू चक लियांदे कट्टदे हां। हुण ना सवेर दा साडे मीह पैंदा सीगा, किणमण कणी जी सी, कपड़े धोते पए सी सवेर दे, ओह सुकणे पा के आईआं भांडे, है ना, चाह चूजी वाले भांडे वेले करके वह मांज के आई हैगी। तो हुण मैं चक के लियाई हां जी आलू। मैं ते बीबी आलूआं दी आलू कट देंगे, तैयारी कर दें पकौड़िया की, तो दुपहरे बनावांगे गर्मा गर्म पकौड़े। तो रोटी भी नहीं बनाउणी सी, रोटी ना बनावांगे पकौड़े बना लेंगे। रोटी असीं खाधी 10 बजे सारे ने, तो पाल हुण खाक गया, पर असीं हुण दुपहरे 2-2.5 बजे नूं तैयारी करके रख लाँगे। जो भुख जे लगी उन कढ लाँगे, ठीक है जी। तो सरदार जी तो फिर कह रहे हैं भी मैं बने बनाए भी लिया दूंगा, चल है ना, भी रिश्तेदार आया करके काम बाज जाना, उही गल है जी, कितने घर की चीज़ खानी, कितने बनी बनाई चीज़ खानी। हाँ भाई पाया बीबी, आ नाली वाला भाई आटा लेके आई, तो नाली वाला भाई जी सेवा कर ला नालियों की, आटा पाना। तो चलो जी आप है ना तैयारी कर लीए, आलू कट लीए, तो आप बाद मिलते हैं। तो अग बचा ली हैगी, तेल आप धर लिया, आलू अपने कट लिया, आलू चक्के लिया, धुप्प धर लगी, पानी नहीं छुड़ जाओ, ओके, धुप्प भी तेज है, मीह पै के इन्नी धुप्प तेज होंगी है ना, इन्नी तेज होंगी है धुप्प, बहुत ही ज्यादा। लो जी अपने को बेसन है गया, वधिया साफ बेसन, ये आप आलू पा देना, आ हैगी जी रगड़ी हुई हरी मिर्च, रगड़ी हुई हरी मिर्च, कुछ आप लाल पा लाँगे, थोड़ा जहा कुंडा धो के पा लाँगे, क्योंकि मिर्चा लगी हुई, क्योंकि फलाने तो मिर्चा लगदी हैं, और मिर्चा लगी हुई। हो गया काम, हड़का हो गया, ऐसा कानून होया, मैं तो लगता है नहीं। ये भी पावे आप जीरा, लून स्वाद अनुसार, थोड़ी जी पावे आप हल्दी, लाल मिर्च, ये तिखे जी वधिया लगते, थोड़ी जी पावे आप काली मिर्च, बस होर मसाले नहीं पाउंदे आपां, सारे बिच ही आलू बिच ही सारे मसाले इस तरह रला लवांगे, लोड़ होई तां पानी पा लांगे, नहीं सर्दी जो क्योंकि कुंडा धो के पा लिया, आलू गिले सी, पहले ही पानी नहीं पाउणा चाहीदा, फिर आपां नूं ओह हो जाए, तेल गर्म हुंदे हुंदे आपां अपने वह तैयार कर लेने। कितना टाइम हो गया जी? 1:30 बज गया। हाँ? 1:30। बस फिर उन्होंने भी फोन कर देंगे हम, ना होंगे गर्म गर्म सब। थोड़ा जो पानी पाएगा दख गलास, ठंड कर ला यार, हुण तो हो गई साजी। सरदार जी कहने तुसी गैस ते बना ला, गैस ते है ना, ये ना छेती नहीं रटते है, जेड़ी चुल्हे वाली चीज है चुल्हे ती बनती। ਸਾਫਾ ਪਲਾਗਾ ਪਾਣੀ ਬੰਦੇ ਬੰਦੇ ਹੋਰ ਤਰੀ ਕਰਨੀ ਹੈ ਹੋਰ ਨਾ ਤਰੀ ਵਾਲੇ ਬਣਾਉਣੇ ਨੇ ਹੋਰ ਅੱਛੇ ਪਾਲ ਜਿਹੜਾ ਕਰ ਕਰ ਮਾਰ
ਪਕੌੜੇ ਬਣਾਉਣ ਲੱਗ ਗਈ ਹੋਏ ਵਧੀਆ ਨਹੀਂ ਬਣੇ ਹੋਏ ਵਧੀਆ ਨਹੀਂ ਬਣੇ ਇਹਨੇ ਰਾਈ ਕੋ ਮੱਚ ਜਾਂਗੇ ਜੇ ਤੇਲ ਚ ਪਾਣੀ ਵਾਲੇ ਛੱਡੇ ਮੱਚਾਂਗੀ ਹੋਰ ਕੀ ਚ ਉਹ ਕਰਾਂਗੇ ਆਪਾਂ ਥੋੜਾ ਵੀ ਬੇਸਣ ਥੋੜਾ ਲੱਗਦਾ ਮੈਨੂੰ ਕੋਈ ਲੱਗਦਾ ਫਿਰ ਬਾਹਲਾ ਬੇਸਣ ਹਾਂ ਫਿਰ ਤਾਂ ਬਾਹਲਾ ਬੇਸਣ ਹੋ ਜੂਗਾ ਥੋੜਾ ਜਿਹਾ ਹੋਰ ਪਾ ਲਓ ਘੱਟ ਹੈ ਹੋਰ ਪਾਵਾਂ ਦੇਖੀ ਬੀਬੀ ਮੈਨੂੰ ਤਾਂ ਵਧੀਆ ਲੱਗਦਾ ਹੈ ਨਹੀਂ ਤੱਕ ਤੱਕ ਪਾਈ ਦਿਓ ਤਾਂ ਇਹ ਜੀ ਪਾ ਦੇ ਤੇ ਦੇਖ ਲੈ ਕੱਢ ਕੇ ਹੋਰ ਲਿਆਉਣਾ ਮੈਂ ਤਾਂ ਹੋਰ ਲਿਆ ਦੀ ਥੋੜਾ ਜਿਹਾ ਲਿਆਈ ਦੇ ਮੁੱਠੀ ਹੈ ਨਾ ਕੌਡੀ ਚ ਇੱਕ ਪੂਰ ਕੱਢ ਕੇ ਦੇਖ ਲਵੋ ਸੁੱਕ ਮੁੜ ਹੋਰ ਇਹ ਜੀ ਭਾਂ ਲੈਣਗੀਆਂ ਉਹਨਾਂ ਨੇ ਇੱਕ ਪੂਰ ਕੱਢ ਦੇਣੀ ਹੈ ਉਹਦਾ ਕਹੇ ਮੰਮਾ ਆਲੂ ਆਲੂ ਜੇ ਪਾ ਲਓ ਕੱਢ ਕੇ ਦੇ ਸਾਨੂੰ ਚਾਰਨੀ ਕਰ ਦੇਣਾ ਲੂਣ ਮਿਰਚ ਦਾ ਪਤਾ ਲੱਗ ਜੂ ਹਾਂ ਇੱਕ ਸਟੀਲ ਜਿਹੇ ਚ ਕੱਢਦੀ ਦੋ ਜਗ੍ਹਾ ਚ ਨਿਕਲੂ ਹਨਾ ਵਾਹਿਗੁਰੂ ਚਲੋ ਜੀ ਆਪਾਂ ਪਕੌੜੇ ਕੱਢ ਲਈ ਫਿਰ ਮਿਲਦੇ ਹਾਂ ਠੀਕ ਹੈ ਲਓ ਜੀ ਆਪਾਂ ਹੁਣ ਬਣਾ ਲਏ ਹੁਣ ਵਰਤਾ ਦਈਏ ਫਿਰ ਆਪਾਂ ਸਕਾਂਗੇ ਰਾਤ ਵੀ ਮੋਡ ਚੇਂਜ ਕਰਿਆ ਪਏ ਆ ਜਾ ਬਾਹਰ ਇੱਥੇ ਆ ਚੱਲ ਬਾਹਰ ਆਹ ਡੱਫੇ ਪਤੋੜ ਪਤੋੜ ਡੱਫੇ ਲੈ ਕੇ ਪਾ ਲਓ ਜੀ ਅਰੇ ਕਲੀਪ ਓਏ ਕਲੀਪ ਆ ਜਾ ਆ ਕਿਉਂ ਰੋ ਪਾਇਆ ਨਾ ਆ ਬਣਾਉਂਗੀ ਜਿਹੜੀ ਮੈਂ ਬਾਕੀ ਲੈ ਕੇ ਬਾਕੀ ਲੈ ਕੇ ਚਲੋ ਜਿਵੇਂ ਵਾਲੇ ਨੂੰ ਵਧੀਆ ਲੱਗਦਾ ਖਾਣ ਨੂੰ ਜਿਵੇਂ ਵਾਲੇ ਨੂੰ ਪਸੰਦ ਆ ਮੈਂ ਖਾਣ ਲੋ ਵੀ ਰੰਗ ਦਾ ਕੀ ਫਿਰ ਹੱਥਾਂ ਨੂੰ ਲੱਗੀ ਜਾਂਦਾ ਉਹ ਜੋਦੀ ਪਿਆਰੇ ਵੇਲੇ ਆ ਕੋਹ ਦਾ ਬੜੇ ਹੁੰਦੇ ਆ ਯਾਰ ਉਹ ਲਾ ਰੰਗ ਪਾ ਦਨੇ ਆ ਕੇ ਵਾਏ ਉਹ ਤੇ ਵੀ ਪੈਸੇ ਲੱਗੇ ਹੁੰਦੇ ਨੇ ਇਹਨਾਂ ਤੇ ਪੈਸੇ ਹੀ ਨਹੀਂ ਇਹ ਤੇ ਖਾਲੀ ਨਹੀਂ ਮੈਂ ਲੋਹਾ ਨਾ ਲਿੰਦਾ
जेब च पा के बिच रला दांगे ठंडा है ही नहीं है लाने लाने चल जाते ने ये सीने ठंडे करते गुरमन चाय जग रहे था फिर ਹੋਰ ਪਹਿਲੇ ਪਕੌੜੇ ਖਾ ਲੋ ਪਾਲ ਬਸ ਮੰਮੀ ਚਾਹ ਤਾਂ ਪਹਿਲੇ ਉਧਰ ਪੀ ਲੈ ਭੂਆ ਨੇ ਪਵਾਉਣੀ ਹੋ ਭੂਆ ਪਵਾਉਣੀ ਹੈ ਪਾਲ ਆ ਤਾਂ ਖਾਇਆ ਯਾਰ ਜਿਹੜੇ ਬੱਚੇ ਨੇ ਦਉਂਗੇ ਆ ਤਾਂ ਖਾਓ ਉਹਨਾਂ ਖੋਲਾ ਯਾਰ ਉਹ ਤਾਂ ਕਹਿੰਦੀ ਮੈਂ ਪਤੌੜ ਖਾਣ ਨੇ ਪਤੌੜ ਖਾਣੇ ਨੇ ਮੈਂ ਖਾਦੇ ਇਹਨਾਂ ਨੇ ਕੋਈ ਖਾਦੇ ਹੀ ਮੈਂ ਖਾਦੇ ਆ ਪਕੌੜੇ ਲੀ ਗਏ ਨਮੇੜ ਦੇ ਭਰਾ ਇਹ ਪਕੌੜੇ ਨਿਕਲ ਗਏ ਹੋਰ ਬਤਾਉਣ ਦੇ ਖਾਣਾ ਨਾ ਇਹ ਬਤਾਉਣ ਦੀ ਜਿਹੜਾ ਕੌੜੇ ਨਿਕਲ ਗਏ ਲੱਗੇ ਹੁੰਦੇ ਨਾ ਫਿਰ ਤਾਂ ਖਾਣ ਦੇ ਦੱਸ ਥੋੜੇ ਜਾਂਦੇ ਨੇ ਉਹ ਸਵਾਦ ਹੀ ਹੋਇਆ ਕਰਦੇ ਨਹੀਂ ਕਹਿੰਦਾ ਥੋੜੇ ਹੁੰਦੇ ਨੇ ਜਿਹੜੇ ਸਵਾਦ ਹੁੰਦੇ ਨੇ ਹੈ ਜਿਹੜੇ ਲਫਾਫੇ ਜਿੱਦਾਂ ਨਿਕਾਲਦੇ ਉਹ 20 ਰੁਪਏ ਨਾਲ ਇੰਨੇ ਕੀ ਹੁੰਦੇ ਨੇ ਉਹ ਜਮੀ ਇੰਨੇ ਕਰ ਦਿੰਦੇ ਨਾ ਵਿੱਚ ਦੇ ਦੇ ਲੈਂਦੇ ਸੀ ਖਾਣ ਵਾਲੇ ਨੇ ਚਾਰ ਜਣੇ ਹੁੰਦੇ ਸੀ ਤੇ ਰੁਪਏ ਇੱਕ ਕੋਲੇ ਹੁੰਦੇ ਸੀ ਨਾ ਉਹ ਤਾਂ 50 ਰੁਪਏ ਨੇ ਸੱਚੀ ਪਾਈਆ ਨਹੀਂ ਦਿੰਦੀ ਹਨਾ ਪਰਸੋਂ ਸੀ ਮੇਰੇ ਲਈ ਤੇ ਪੁੱਛਿਆ ਸੀ 50 ਰੁਪਏ ਨੇ ਪਾਈ ਆ ਤੇ ਹੋਣ ਕੇ ਬੇਸਣ ਕੀ ਬਾ ਹੋਗਾ ਦੇਖ ਲੈ ਉਹ ਕੀ ਬੇਸਣ ਪਾਉਂਦੇ ਨੇ ਕਣਕ ਦਾ ਆਟਾ ਪਾਉਂਦੇ ਨੇ ਆਲੂਆਂ ਦੀ ਬਣਾਉਂਦੇ ਰੰਗ ਰੰਗ ਦੇ ਸਿੱਟੇ ਕੇ ਆਲੂ ਦੇ ਵਿੱਚ ਲਾ ਕੇ ਬਸ ਚਾਹ ਉਹ ਕਿਹੜਾ ਮਸਾਲੇ ਪਾਉਂਦੇ ਨੇ ਆਪਣੇ ਵਾਂਗੂ ਜੀਰਾ ਕਿਤੇ ਪਾਇਆ ਦੇਖਿਆ ਜੀਰਾ ਆ ਜੋ ਮਾਰ ਲੋ ਤੇ ਗੇੜਾ ਮੋਗਾ ਮਾਰੇ ਆ ਗਈ ਨਾ ਜ਼ਰੂਰ ਆ ਜਾਂਦੀ ਆ ਤੂੰ ਬੈਠੇ ਗੱਡੀ ਚ ਕਹਿ ਲੋ ਗੱਡੀ ਚ ਬਾ ਕੇ ਜਾਏਗੀ ਤੂੰ ਅਹੀਂ ਬਾ ਜਾਂਦੇ ਨਹੀਂ ਮੈਂ ਕਿੰਨੇ ਚੱਕੇ ਤੂੰ ਗਈ ਹੈ ਸਮਾਨ ਸਾਰਾ ਤਾਂ ਆਪਾਂ ਹਾਂ ਨੁਕਸਾਨ ਚੱਪਲ ਟੁੱਟ ਗਈ ਇੱਕ ਪਾਸਾ ਟੁੱਟ ਗਿਆ ਚੱਪਲ ਦਾ ਆਪਣੇ ਰਿਸ਼ਤੇਦਾਰ ਚਲੇ ਗਏ ਤੇ ਅੱਜ ਝਾੜਕ ਸੀਗਾ ਝਾੜ ਕਰਕੇ ਨਾ ਕੱਪੜੇ ਵੀ ਹੁਣ ਸੁੱਕੇ ਨੇ ਜਿਹੜਾ ਟਾਈਮ ਹੁਣ 4:30 ਹੋ ਗਏ ਤੇ
ਸਾਢੇ ਚਾਰ ਹੋ ਗਏ ਨੇ ਆਪਾਂ ਕੱਪੜੇ ਤੈਅ ਕਰਕੇ ਫਿਰ ਮੱਝਾਂ ਵੱਲ ਜਾਵਾਂਗੇ ਦੋ ਕੁ ਭਾਂਡੇ ਨੇ ਚਾਰ ਉਹਨਾਂ ਨੂੰ ਜਾਂਦਿਆਂ ਨੂੰ ਚਾਹ ਕਰੀ ਸੀ ਤੈਅ ਮਾਰ ਕੇ ਉਹ ਭਾਂਡੇ ਵਾਂਝ ਦੂੰਗੀ ਅਤੇ ਬਾਕੀ ਫਿਰ ਆਪਾਂ ਭਾਂਡੇ ਮਾਂਜ ਕੇ ਫਿਰ ਜਾਵਾਂਗੇ ਮੱਝਾਂ ਵੱਲ ਸੁੱਖ ਨਾਲ ਹੈ ਨਾ ਗੋਹਾ ਕੂੜਾ ਪਾਣੀ ਧਾਣੀ ਪਿਆਵਾਂਗੇ ਹੈ ਨਾ ਅਤੇ ਜੇਕਰ ਚੈਨਲ 'ਤੇ ਪਹਿਲੀ ਵਾਰ ਹੋ ਜੀ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅੱਜ ਤਾਂ ਨਾ ਲੇਟ ਲੇਟ ਹੋ ਜਾਵਾਂਗੇ ਆਪਾਂ ਭੱਜ ਭੱਜ ਕੰਮ ਕਰਨਾ ਪਊ ਹੁਣ ਜਾਂਦੀ ਹਾਂ ਬਸ ਖੜਦੀ ਨਹੀਂ ਬਾਹਰ ਟਾਈਮ ਇੱਧਰ ਅਤੇ ਮਾਤਾ ਤੁਹਾਨੂੰ ਲਓ ਜੀ ਆਪਾਂ ਕਰਦੇ ਹਾਂ ਤੈਅ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ ਅਤੇ ਅੱਜ ਦੇ ਵਲੋਗ ਦਾ ਇੱਥੇ ਐਂਡ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।